देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। ਜਿਹੜਾ 8 ਤਰੀਕ ਦਾ ਬੰਦ ਦਾ ਸੱਦਾ ਆ ਉਹਨੂੰ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਕੈਰੀ ਕਰਨਾ, ਹੁਣ ਤੱਕ ਵੀ ਕੀਤਾ ਹੈ, ਅੱਗੇ ਵੀ ਇਸੇ ਤਰੀਕੇ ਨਾਲ ਕੈਰੀ ਕਰਨਾ। ਇਸ ਬੰਦ ਦੇ ਵਿੱਚ ਬਹੁਤ ਸੁਚੇਤ ਰਹਿਣਾ, ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਜਾਂ ਪ੍ਰਾਈਵੇਟ ਪ੍ਰਾਪਰਟੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਨਾ ਕਰੇ। 8 ਦਸੰਬਰ ਨੂੰ ਕਿਸਾਨਾਂ ਨੇ ਭਾਰਤ ਬੰਦ ਦੀ ਕਾਲ ਕੀਤੀ ਹੈ, ਜਿਸ ਦੇ ਚੱਲਦੇ ਗੁਰਪ੍ਰੀਤ ਘੁੱਗੀ ਤੇ ਬੀਰ ਸਿੰਘ ਨੇ ਭਾਰਤ ਦੀ ਜਨਤਾ ਨੂੰ ਇੱਕ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਇਸ ਸੰਘਰਸ਼ ਨੂੰ ਸ਼ਾਂਤਮਈ ਤਰੀਕੇ ਨਾਲ ਚਲਾਇਆ ਗਿਆ ਤੇ ਅੱਗੇ ਵੀ ਇਸ ਨੂੰ ਸ਼ਾਂਤਮਈ ਤਰੀਕੇ ਨਾਲ ਹੀ ਜਾਰੀ ਰੱਖਾਂਗੇ। ਹੋਰ ਕੀ ਕੁਝ ਕਿਹਾ ਗੁਰਪ੍ਰੀਤ ਘੁੱਗੀ ਤੇ ਬੀਰ ਸਿੰਘ ਨੇ, ਆਓ ਸੁਣਦੇ ਹਾਂ। ਸਤਿ ਸ੍ਰੀ ਅਕਾਲ ਜੀ, ਸੰਘਰਸ਼ ਦੇ ਵਿੱਚ ਜੁੜੇ ਹੋਏ ਸਾਰੇ ਵੀਰਾਂ ਤੇ ਭੈਣਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਬੇਨਤੀ ਇਹ ਹੈ ਕਿ ਜਿਹੜਾ 8 ਤਰੀਕ ਦਾ ਬੰਦ ਦਾ ਸੱਦਾ ਆ ਉਹਨੂੰ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਨਾਲ ਕੈਰੀ ਕਰਨਾ, ਹੁਣ ਤੱਕ ਵੀ ਕੀਤਾ ਹੈ, ਅੱਗੇ ਵੀ ਇਸੇ ਤਰੀਕੇ ਨਾਲ ਕੈਰੀ ਕਰਨਾ। ਇਹ ਸੰਘਰਸ਼ ਸਿਰਫ ਕਿਸਾਨੀ ਬਿੱਲਾਂ ਦੇ ਅਗੇਂਸਟ ਨਹੀਂ ਗਾ, ਇਹ ਹਰ ਉਸ ਘਰ ਦੀ ਗੱਲ ਆ, ਜਿਹੜਾ ਵੀ ਪਰਿਵਾਰ ਰੋਟੀ ਖਾਂਦਾ ਇਹ ਉਸ ਰੋਟੀ ਦੀ ਗੱਲ ਹੈ। ਸੋ ਇਹ ਬਿੱਲ ਸਿਰਫ ਕਿਸਾਨਾਂ ਨਾਲ ਸੰਬੰਧਿਤ ਨਹੀਂ ਆ, ਇਹ ਹਰੇਕ ਨਾਗਰਿਕ ਦੇ ਨਾਲ ਸੰਬੰਧਿਤ ਆ। ਸੋ ਸਾਨੂੰ ਇਸ ਗੱਲ ਲਈ ਸੁਚੇਤ ਹੋਣਾ ਪਊਗਾ। ਔਰ ਇਹ ਜਿਹੜੀ ਐਜੀਟੇਸ਼ਨ ਆ ਇਹ ਸਿਰਫ ਪੰਜਾਬ ਨਹੀਂ ਕੈਰੀ ਕਰ ਰਿਹਾ, ਇਹਦੇ ਵਿੱਚ ਨੇਸ਼ਨ ਦੀਆਂ ਬਹੁਤ ਸਾਰੀਆਂ ਸਟੇਟਸ ਜਿਹੜੀਆਂ ਕਲੈਕਟਿਵਲੀ ਸਪੋਰਟ ਕਰ ਰਹੀਆਂ ਨੇ, ਪਰ ਕੁਛ ਲੋਕਾਂ ਦੀ ਕੋਸ਼ਿਸ਼ ਕੀਤੀ ਗਈ ਆ ਕਿ ਮੀਡੀਆ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਆ ਕਿ ਇਹਨੂੰ ਕਿਸੇ ਤਰੀਕੇ ਡੀਫੇਮ ਕੀਤਾ ਜਾਵੇ ਤੇ ਇਹ ਕਿਹਾ ਜਾਵੇ ਕਿ ਕੁਛ ਕੀ ਹੀ ਬੰਦਿਆਂ ਨੂੰ ਪ੍ਰੋਬਲਮ ਆ, ਜਦਕਿ ਇੱਦਾਂ ਦੀ ਕੋਈ ਵੀ ਗੱਲ ਨਹੀਂ ਆ। ਸੋ ਮੇਰੀ ਸਿਰਫ ਇੱਕ ਹੀ ਬੇਨਤੀ ਹੈ ਵੀਰਾਂ ਭਰਾਵਾਂ ਨੂੰ ਕਿ ਤੁਸੀਂ ਹੁਣ ਤੱਕ ਐਜੂਕੇਸ਼ਨ ਨੂੰ ਬਹੁਤ ਸੋਹਣੇ ਤਰੀਕੇ ਨਾਲ ਲੈ ਕੇ ਆਏ ਹੋ, ਕਿ ਬਹੁਤ ਸ਼ਾਂਤਮਈ ਤਰੀਕੇ ਨਾਲ ਲੈ ਕੇ ਆਏ ਹੋ ਤੇ ਹੁਣ ਅੱਗੇ ਵੀ ਆਪਾਂ ਇੱਦਾਂ ਹੀ ਕੈਰੀ ਕਰਨਾ ਹੈ। ਸਾਡੀ ਸ਼ਾਂਤੀ ਹੀ ਸਾਡੀ ਸਭ ਤੋਂ ਵੱਡੀ ਤਾਕਤ ਆ ਇਸ ਵੇਲੇ। ਔਰ ਜੇ ਇਨ ਕੇਸ ਕੋਈ ਪੁਲਿਸ ਵੱਲੋਂ ਪ੍ਰਤੀਕਿਰਿਆ ਹੁੰਦੀ ਵੀ ਹੈ ਤਾਂ ਆਪਾਂ ਉਹਦਾ ਰਿਵਰਟ ਨਹੀਂ ਦੇਣਾ, ਆਪਾਂ ਬਸ ਸ਼ਾਂਤੀ ਨਾਲ ਹੀ ਆਪਣੀ ਮੰਗ ਨੂੰ ਅੱਗੇ ਰੱਖਣਾ ਤੇ ਇੱਦਾਂ ਹੀ ਕੈਰੀ ਆਨ ਕਰਦੇ ਰਹਿਣਾ। ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਥੈਂਕ ਯੂ। ਸਤਿ ਸ੍ਰੀ ਅਕਾਲ ਜੀ, ਅੱਜ ਜਦੋਂ ਦੇਸ਼ ਭਰ ਦਾ ਕਿਸਾਨ ਇੱਕ ਸਾਂਝੇ ਅੰਦੋਲਨ ਦੇ ਵਿੱਚ ਜੁਟਿਆ ਹੋਇਆ ਔਰ ਸਾਰਾ ਸੰਸਾਰ ਕਿਸਾਨ ਨੂੰ ਸਪੋਰਟ ਕਰ ਰਿਹਾ, ਅੱਜ ਜਦੋਂ ਹਰ ਧਰਮ, ਮਜ਼ਹਬ, ਰੇਸ, ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਇਸ ਸੰਘਰਸ਼ ਦੇ ਵਿੱਚ ਜੁੜੇ ਹੋਏ ਨੇ, ਹਰ ਕਾਰੋਬਾਰੀ, ਹਰ ਬਿਜ਼ਨਸਮੈਨ, ਹਰ ਵਪਾਰੀ, ਹਰ ਨੌਕਰੀ ਪੇਸ਼ਾ ਇਨਸਾਨ ਇਸ ਅੱਜ ਅੰਦੋਲਨ ਨੂੰ ਆਪਣਾ ਸਮਰਥਨ ਦੇ ਰਿਹਾ, ਉੱਥੇ 8 ਦਸੰਬਰ ਨੂੰ ਕਿਸਾਨ ਯੂਨੀਅਨਾਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਔਰ ਮੇਰੀ ਬੇਨਤੀ ਇਹ ਹੈ ਕਿ ਇਸ ਬੰਦ ਦੇ ਵਿੱਚ ਬਹੁਤ ਸੁਚੇਤ ਰਹਿਣਾ, ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਜਾਂ ਪ੍ਰਾਈਵੇਟ ਪ੍ਰਾਪਰਟੀ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਤੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਨਾ ਕਰੇ। ਇਹ ਹੋ ਸਕਦਾ ਕੁਝ ਏਜੰਸੀਆਂ ਚਾਹੁਣ ਕਿ ਤੁਹਾਨੂੰ ਭੜਕਾ ਕੇ, ਪ੍ਰਵੋਕ ਕਰਕੇ ਜਾਂ ਤੁਹਾਡੇ ਵਿੱਚ ਆਪਣੇ ਲੋਕ ਛੱਡ ਕੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜਿਹਦੇ ਨਾਲ ਇਹ ਅੰਦੋਲਨ ਬਦਨਾਮ ਹੋਵੇ। ਇਹ ਅੰਦੋਲਨ ਪਾਕ ਪਾਕੀਜ਼ਾ ਪਵਿੱਤਰ ਅੰਦੋਲਨ, ਇਹਨੂੰ ਬਦਨਾਮ ਨਹੀਂ ਹੋਣ ਦੇਣਾ। ਔਰ 8 ਦਸੰਬਰ ਨੂੰ ਸ਼ਾਂਤਮਈ ਭਾਰਤ ਬੰਦ ਨੂੰ ਅਸੀਂ ਸਾਰਿਆਂ ਨੇ ਸਿਰੇ ਚਾੜਨਾ ਹੈ, ਬਸ ਇੰਨੀ ਕੁ ਬੇਨਤੀ ਕਬੂਲ ਕਰਿਓ, ਬਹੁਤ ਸ਼ੁਕਰੀਆ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94648, 84374 94648।